अगर एमआरपी तो बद बेच रहे हैं उसे तो 420 का मुकदमा दर्ज होगा क्योंकि एमआरपी तो बद नहीं बेच सकते। तो एक क्लियर कट इंस्ट्रक्शन है किसे बस स्टैंड रेट तो बद पैसा लिया जाएगा उस दुकानदार से 420 का मुकदमा दर्ज किया जाएगा। राजा वड़िंग अगर खुद बस पा लेगा तो फिर मेरे मन च होगा कि मेरी बस ज्यादा कमाई करे तो सरकार ही ना करे। उन्होंने लोगों ने जिन्हें लुटे 5 रुपए जिहड़ा एमआरपी तो वध लैण वाले तां ये छोटे छोटे लोग ने बेचारे ये इन्हों लोगों को देख के इन्होंने ये हाल होया है जिन्हों लोगों ने अरबा रुपया लुट लिया असल में तो वह गुनेगार ने उन्होंने बख्शिया नहीं जाना चाहिए उन्होंने जेलों दलाखा पिछे देना चाहिए। पंजाब मैं समझता अंग्रेजा ने नहीं लुटा उन्हें औरंगजेब ने नहीं लुटिया जिन्ना उन्होंने लोगों ने लुटिया लोग जानते उन्होंने लोगों ने जनरल डायर आपके घर रोटियां खवाइया सो उन्होंने पंजाब के लोग माफ़ नहीं करेंगे। उन्होंने समय गुरु ग्रंथ साहब की बेहद भी हुई लेकिन मैं कदम जरा अगे वध्या है मैं चाहना 40 लाख रुपए का मुनाफा होने लगे हूँ तक जी दोवों पन बस से रोडवेज पन बस लेकिन मेरा इतों तक रुकना नहीं मेरा टीचा 1 करोड़ तक है कि 1 करोड़ रुपए का वाधा जिस दिन हो जाएगा उस दिन मैं थोड़ा चैन की नींद सो पाऊँगा। ट्रांसपोर्ट मंत्री राजा वड़िंग लगातार एक्शन मोड में वेखे जा रहे हैं। ऐतवार भाव छुट्टी वाले दिन अचनचे तो सवेरे सवेरे अमृतसर साहिब पहुंचते हैं जिथे उन्होंने अमृतसर बस स्टैंड में साफ सफाई का जायजा लिया तो उतें यात्रियों तो लैके ड्राइवर कंडक्टर दिया मुश्किलों सुनिया और विश्वास दवाया कि वह जल्द ही मुश्किलों का हल करनगे। इस दरमियान पत्रकारों नाल गलबात करते हुए उन्होंने की कुछ कहा आओ थोनों सुना दें। सो अज का जोड़ा दिन वो सफाई मुहिम समर्पित सगा पिछले एतवार असं लुधियाना सफाई की थी। सो इस बार असं 15 दिन बाद इतने मैं अमृतसर साहिब अचनचेत आया किसी को कोई इनफॉरमेशन नहीं सी पूरे पंजाब भर के सफाई मुहिम चल रही। सो एतवार दिन छुट्टी का होने के करके इसके बावजूद ही मेरे तमाम GM साहबान तमाम ऑफिसर साहबान ने यह संजोग किया कि असी एतवार को सफाई मुहिम करांगे। सफाई निरंतर चल रही है निरंतर लेकिन एक असी मैसेज देना चाहते हैं भी किसी प्रकार की कोई गंदगी किसी भी बस स्टैंड ना हो निरंतर प्रोसीजर चलता रहे ना केवल 15 दिन बाद सफाई हो रोजाना होंगी रहे तो 15 दिन बाद असी लोग ऑफिसर साहबान उत्थे खड़ के उपर जा के देख के सफाई कराई ये ऑनगोइंग प्रोसैस है उसके तहत मैं अज इतने आया और मैं ड्राइवर्स को मिलिया कनैक्टर्स को मिलिया पैसेंजर्स को मिलिया उन्होंने अपनी तकलीफों बारे दसिया मैं ऑपरेटर्स को मिलिया क्योंकि जो उन्होंने को जानकारी वो मास्टर्स है मैं स्टूडेंट है तो मैं उन्होंने तो सीख रहा जिहड़ी सवारी की तकलीफ है वो सवारी दस सकती है जिहड़ी ऑपरेटर की तकलीफ है जिहड़ा रोज़ गड्डी बस चलाउंदा है ਉਹੀ ਦੱਸ ਸਕਦਾ ਹੈ ਮੈਨੂੰ ਘਰ ਬੈਠੇ ਨੂੰ ਦਫ਼ਤਰ ਬੈਠੇ ਨੂੰ ਨਹੀਂ ਪਤਾ ਲੱਗੇਗਾ। ਸੋ ਉਸੇ ਤਹਿਤ ਅੱਜ ਮੈਂ ਪੰਜਾਬ ਦੇ ਅਲੱਗ ਅਲੱਗ ਕੋਨਿਆਂ 'ਚ ਡਿਪੂਆਂ 'ਚ ਬੱਸ ਸਟੈਂਡ ਦੇ ਵਿੱਚ ਜਾ ਕੇ ਲੋਕਾਂ ਨੂੰ ਮਿਲ ਰਿਹਾ। ਸਰ ਜਿੱਥੇ ਕਿਤੇ ਕਮੀਆਂ ਮਿਲੀਆਂ ਕੀ ਉਹ 'ਤੇ ਐਕਸ਼ਨ ਚੁੱਕਿਆ ਜਾਵੇਗਾ? ਐਕਸ਼ਨ ਤਾਂ ਹੁਣੇ ਤੁਸੀਂ ਦੇਖਿਆ ਕਿ ਇੱਕ ਬੰਦੇ ਨੇ 25 ਰੁਪਏ ਦਾ ਚਿਪਸ ਦਿੱਤਾ 5 ਰੁਪਏ ਉਹਦੇ ਤੋਂ ਮੁੜਾਏ ਹੈ MRP ਦੀ ਹੁਣ ਲਿਸਟ ਲਾਵਾਂਗੇ ਔਰ ਕੋਈ ਵਿਅਕਤੀ ਮੈਂ GM ਸਾਹਿਬ ਨੂੰ ਹਦਾਇਤ ਦਿੱਤੀ ਹੈ अगर MRP तो वध बेच रहे हैं उसे तो 420 का मुकदमा दर्ज होगा क्योंकि MRP तो वध नहीं बेच सकते। सो एक क्लीयर कट इंस्ट्रक्शन है किसी बस स्टैंड रेट तो वध पैसा लिया जाएगा उस दुकानदार से 420 का मुकदमा दर्ज किया जाएगा। सर जी इंफ्रास्ट्रक्चर के इतने डिवेलपमेंट होने की बाकी है जिस तरह तुम वॉशरूम्स गए उत्थे भी डिवेलपमेंट की लड़ है आसे पास थोड़ी स्मैली एरिया बहुत है इतने। हाँ जी हाँ जी वो जिन्हें पैसे लगने असी GM साहब को हदायत देती है कि तुरंत ही वॉशरूम्स के जिड़िया भी क्योंकि वैसे तो पब्लिक इतने बहुत आँदी है 65,000 लोग आते हैं मैंने दसिया GM साहब होर ने फुटफॉल 65,000 लोगों की तकरीबन लेकिन साडा ये रहेगा कि सोहने वॉशरूम्स हो सोहनी कंटीन हो आसे पासे वातावरण साफ सुथरा हो मैनू लगता कि मैं मेयर साहब को बेनती की उन्होंने कहा तुम अनाउंसमेंट कर दौ
ਅਤੇ ਅਸੀਂ ਇਹਨਾਂ ਵਾਸ਼ਰੂਮ 'ਤੇ 10-15 ਲੱਖ ਰੁਪਇਆ ਲਾ ਕੇ ਅਤੇ ਕੰਟੀਨ 'ਤੇ ਇਹਨੂੰ ਵਧੀਆ 2-4 ਦਿਨਾਂ ਦੇ ਵਿੱਚ ਹੀ ਇਹਨੂੰ ਚੇਂਜ ਕਰ ਦਿੱਤਾ। ਇੱਕ ਸਰ, ਜਿਹੜਾ ਤੁਹਾਡੇ ਆਉਣ ਤੋਂ ਬਾਅਦ ਜਿਹੜਾ PRTC ਦਾ ਜਾਂ ਬੱਸ ਦਾ ਰੈਵਨਿਊ ਜਿਹੜਾ ਵਧਿਆ ਸਰ, ਅਤੇ ਜਿਹੜਾ ਪਹਿਲੇ ਘਟਿਆ ਸੀਗਾ ਉਹਦਾ ਕੀ ਕਾਰਨ ਸਮਝਦੇ ਹੋ? ਪਹਿਲਾਂ ਕਿਉਂ ਘਟਿਆ ਸੀ ਮੈਨੂੰ ਨਹੀਂ ਪਤਾ। ਹਰ ਵਿਅਕਤੀ ਦਾ ਕੰਮ ਕਰਨ ਦਾ ਤਰੀਕਾ ਹੈ, ਹਰ ਡਰਾਈਵਰ ਦਾ ਗੱਡੀ ਚਲਾਉਣ ਦਾ ਤਰੀਕਾ ਹੈ। ਤੁਸੀਂ ਕਹੋਗੇ ਪਹਿਲਾਂ ਇਸ ਗੱਡੀ ਦਾ ਐਕਸੀਡੈਂਟ ਹੋਇਆ ਸੀ, ਪਰ ਫਲਾਂ ਡਰਾਈਵਰ ਦਾ 30 ਸਾਲ ਦਾ ਐਕਸੀਡੈਂਟ ਨਹੀਂ ਹੋਇਆ, ਉਹ ਜ਼ਿਆਦਾ ਤਵੱਜੋ ਰੱਖ ਰਿਹਾ ਹੋਏਗਾ। ਬਿਲਕੁਲ। ਸੋ ਹਰ ਵਿਅਕਤੀ ਦਾ ਆਪਣਾ ਆਪਣਾ ਤਰੀਕਾ ਹੈ। ਰੈਵਨਿਊ ਮੈਨੂੰ ਬੜੀ ਖੁਸ਼ੀ ਹੈ, ਪਰ ਲੇਕਿਨ ਹਜੇ ਮੈਂ ਪੂਰਨ ਖੁਸ਼ੀ ਨਹੀਂ ਹੈ, ਲੇਕਿਨ ਮੈਂ ਕਦਮ ਜਿਹੜਾ ਅੱਗੇ ਨੂੰ ਵਧਿਆ ਹੈ। ਮੈਂ ਚਾਹੁੰਦਾ 40 ਲੱਖ ਰੁਪਏ ਦਾ ਮੁਨਾਫਾ ਹੋਣ ਲੱਗਿਆ ਹੁਣ ਤੱਕ ਜੀ, ਦੋਵਾਂ ਨੂੰ, 5 ਬੱਸ ਅਤੇ ਰੋਡਵੇਜ਼ PRTC ਦੇ 5 ਬੱਸ। ਲੇਕਿਨ ਮੇਰਾ ਇੱਥੋਂ ਤੱਕ ਰੁਕਣਾ ਨਹੀਂ, ਮੇਰਾ ਟੀਚਾ 1 ਕਰੋੜ ਤੱਕ ਦਾ, ਕਿ 1 ਕਰੋੜ ਰੁਪਏ ਦਾ ਵਾਧਾ ਜਿਸ ਦਿਨ ਹੋ ਜਾਏਗਾ ਉਸ ਦਿਨ ਮੈਂ ਥੋੜ੍ਹਾ ਚੈਨ ਦੀ ਨੀਂਦ ਸੌਂ ਪਾਊਂਗਾ। 1 ਕਰੋੜ ਪ੍ਰਤੀ ਮਹੀਨਾ, 842 ਬੱਸਿਸ ਪਾਈਆਂ, ਜਲਦ ਤੋਂ ਜਲਦ ਇਹ ਪਰਮਾਤਮਾ ਕਿਰਪਾ ਕਰੇ 1 ਕਰੋੜ ਰੁਪਏ ਦਾ ਮੁਨਾਫਾ ਹੋਵੇ ਅਤੇ ਮੈਂ 1000 ਗੱਡੀ ਹੋਰ ਦੇ ਦਿਆਂ, ਤਾਂ ਜੋ ਬੀਂਗ ਏ ਟਰਾਂਸਪੋਰਟ ਮਿਨਿਸਟਰ ਮੈਨੂੰ ਅੱਜ ਜਿਹੜੀ ਮੈਂ ਟਰਾਂਸਪੋਰਟ ਦੀ ਬੱਸ 'ਚ ਚੜਿਆ ਅਤੇ ਪ੍ਰਾਈਵੇਟ ਬੱਸ 'ਤੇ ਚੜਿਆ, ਉਹਦੀਆਂ ਸੀਟਾਂ ਦੀ, ਉਹਦੀ ਛੱਤ ਦੀ ਥੋੜ੍ਹੀ ਕਮਜ਼ੋਰ ਦਿਖੀ, ਕਿਉਂਕਿ ਕੁਝ ਤਨਾਟ ਲੋਕਾਂ ਨੇ, ਕੁਝ ਸੱਤਾਧਾਰੀ ਲੋਕਾਂ ਨੇ ਸਰਕਾਰ 'ਚ ਰਹਿ ਕੇ ਸਰਕਾਰ ਨੂੰ ਲੁੱਟਿਆ ਗਿਆ, ਸਰਕਾਰ ਦੀ ਟਰਾਂਸਪੋਰਟ ਮਾਰੀ ਗਈ। ਜਿਹੜੇ ਬੰਦੇ ਨੇ ਰਾਜਾ ਬਣੇਗਾ, ਅਗਰ ਖੁਦ ਬੱਸ ਪਾ ਲਏਗਾ ਤਾਂ ਫਿਰ ਮੇਰੇ ਮਨ 'ਚ ਇਹ ਹੋਏਗਾ ਕਿ ਮੇਰੀ ਬੱਸ ਜ਼ਿਆਦਾ ਕਮਾਈ ਕਰੇ ਅਤੇ ਸਰਕਾਰੀ ਨਾ ਕਰੇ। ਉਹਨਾਂ ਲੋਕਾਂ ਨੇ ਜਿਹਨਾਂ ਨੇ ਲੁੱਟਿਆ, ਇਹ 5 ਰੁਪਏ ਜਿਹੜਾ MRP ਤੋਂ ਵੱਧ ਲੈਣ ਵਾਲੇ ਤਾਂ ਇਹ ਛੋਟੇ ਛੋਟੇ ਲੋਕ ਨੇ ਵਿਚਾਰੇ। ਇਹ ਇਹਨਾਂ ਲੋਕਾਂ ਨੂੰ ਦੇਖ ਕੇ ਇਹਨਾਂ ਨੇ ਇਹ ਹਾਲ ਹੋਇਆ ਹੈ, ਜਿਹਨਾਂ ਲੋਕਾਂ ਨੇ ਅਰਬਾਂ ਰੁਪਇਆ ਲੁੱਟ ਲਿਆ। ਅਸਲ ਵਿੱਚ ਤਾਂ ਉਹ ਗੁਨੇਗਾਰ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਪਿੱਛੇ ਦੇਣਾ ਚਾਹੀਦਾ। ਕਿਆ ਸਰ ਉਹਨਾਂ 'ਤੇ ਕਾਰਵਾਈ ਜਲਦ ਤੋਂ ਜਲਦ ਬਣੀ? ਮੈਂ ਤਾਂ ਬਈ ਕਾਰਵਾਈ ਕਰੀ ਜਾਂਦਾ, ਮੈਂ ਤਾਂ ਰੋਜ਼ਾਨਾ ਜਿਹੜੇ ਲੋਕਾਂ ਨੇ ਟੈਕਸ ਨਹੀਂ ਕੀਤਾ ਉਹਨਾਂ ਲੋਕਾਂ ਦੀ, ਉਹਨਾਂ ਵੱਡੇ ਲੋਕਾਂ ਦੀ ਬੱਸ ਨੂੰ ਕੋਈ ਹੱਥ ਨਹੀਂ ਲਾਉਂਦਾ ਸੀ, ਆਫਿਸਰ ਦੀਆਂ ਲੱਤਾਂ ਕੰਬਦੀਆਂ ਹੁੰਦੀਆਂ ਸੀ। ਹੁਣ ਉਹਨਾਂ ਦੀਆਂ ਲੱਤਾਂ ਦੇ ਨਾਲ ਸਪੋਰਟ ਲਾ ਕੇ ਨਿਰੰਤਰ ਉਹਨਾਂ ਵੱਡੇ ਲੋਕਾਂ ਦੀਆਂ ਜਿਨ੍ਹਾਂ ਦਾ 14.5 ਸਾਲ ਕਿਸੇ ਨੇ ਚਲਾਨ ਨਹੀਂ ਕੀਤਾ, ਅੱਜ ਕਈ ਬੱਸਾਂ ਉਹਨਾਂ ਦੀਆਂ ਅੱਡਿਆਂ ਦੇ ਵਿੱਚ ਬੰਦ ਕਰਕੇ ਇੰਪਾਊਂਡ ਪੁਲਿਸ ਸਟੇਸ਼ਨਾਂ ਦੇ ਵਿੱਚ ਕੀਤੀਆਂ। ਕਿਆ ਸਰ ਜਿਹੜੇ ਇੱਕ ਹੀ ਨੰਬਰ ਦੇ ਉੱਤੇ 4-4, 5-5 ਬੱਸਾਂ ਚੱਲ ਰਹੀਆਂ ਸੀਗੀਆਂ, ਜਿਸ ਤਰ੍ਹਾਂ ਅਤੇ 4 ਬੱਸਾਂ ਚਲਾ ਰਹੇ, ਵੱਡੇ ਵੱਡੇ ਹੋਟਲ ਵੀ ਬਣਾਏ ਉਹਨਾਂ ਨੇ। ਇਹ ਟਰਾਂਸਪੋਰਟ ਉਹਨਾਂ ਨੇ, ਇਹ ਮਹਿਕਮਾ ਜਦੋਂ ਚਲਾਇਆ ਫਿਰ ਉਹਨਾਂ ਨੇ ਆਪਦੀ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ, ਟਰਾਂਸਪੋਰਟ ਦੇ ਰਾਹੀਂ, ਹੋਟਲ ਦੇ ਰਾਹੀਂ ਉਹਨਾਂ ਨੇ ਆਪਦੀ ਬਲੈਕ ਮਨੀ ਨੂੰ ਵਾਈਟ ਮਨੀ ਕੀਤਾ ਜੀ। ਸੋ ਉਹਨਾਂ ਨੇ ਪੰਜਾਬ, ਮੈਂ ਸਮਝਦਾ ਅੰਗਰੇਜ਼ਾਂ ਨੇ ਨਹੀਂ ਲੁੱਟਿਆ ਜੀ, ਉਹਨਾਂ ਔਰੰਗਜ਼ੇਬ ਨੇ ਨਹੀਂ ਲੁੱਟਿਆ ਜਿੰਨਾ ਉਹਨਾਂ ਲੋਕਾਂ ਨੇ ਲੁੱਟਿਆ। ਲੋਕ ਜਾਣਦੇ ਉਹਨਾਂ ਲੋਕਾਂ ਨੇ, ਉਹਨਾਂ ਲੋਕਾਂ ਨੇ ਜਨਰਲ ਡਾਇਰ ਨੂੰ ਆਪਦੇ ਘਰ ਰੋਟੀਆਂ ਖਵਾਈਆਂ। ਸੋ ਉਹਨਾਂ ਨੂੰ ਪੰਜਾਬ ਦੇ ਲੋਕ ਮਾਫ਼ ਨਹੀਂ ਕਰਨਗੇ। ਉਹਨਾਂ ਦੇ ਸਮੇਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ, ਅੱਜ ਕਾਂਗਰਸ ਦਾ ਰਾਜ ਹੈ, ਲੋਕ ਉਹ ਸਿੱਖੀ ਦੀ ਗੱਲ ਕਰਦੇ, ਲੇਕਿਨ ਅੱਜ ਕਿਤੇ ਕਿਉਂ ਨਹੀਂ ਬੇਅਦਬੀ ਹੁੰਦੀ? 250 ਤੋਂ ਵੱਧ ਥਾਵਾਂ 'ਤੇ ਮੇਰੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ। ਉਹਨਾਂ ਦੇ ਸਿੱਖ ਰਾਜ ਦੇ ਅੰਦਰ ਜਦੋਂ ਕਹਿੰਦੇ ਸੀ ਅਸੀਂ ਸਿੱਖਾਂ ਦੇ ਮੋਢੀ ਹਾਂ, ਅਸੀਂ ਸਿੱਖਾਂ ਦੇ ਬਾਨੀ ਹੈ, ਉਹਨਾਂ ਨੇ ਇੱਥੋਂ ਤੱਕ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਹੀਂ ਛੱਡੀ, ਉਹਨੂੰ ਵੀ ਖਾ ਲਿਆ ਗਿਆ। ਪਰ ਕਹਿੰਦੇ ਹੈ ਕਿ ਕਿਸਾਨਾਂ ਵਾਸਤੇ ਲੰਗਰ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਭੇਜ ਦਿਆਂਗੇ। ਜਿੱਥੇ ਮੇਰਾ ਰੁਪਈਆ, ਤੁਹਾਡਾ ਰੁਪਈਆ, 2 ਰੁਪਈਏ ਚੜਾਵਾ, ਉੱਥੇ ਵੀ ਪੂਰਨ ਕਬਜ਼ਾ ਕੀਤਾ। ਇਹ ਨਹੀਂ ਕਿਹਾ ਕਿ ਮੈਂ ਆਪਦੇ ਪਿਓ ਦੀ ਜਾਇਦਾਦ ਤੋਂ ਲੰਗਰ ਭੇਜਾਂਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਾਡੀ ਸਭਦੀ ਹੈ, ਕਿਸੇ ਦੇ ਬਾਪ ਦੀ ਜਾਇਦਾਦ ਨਹੀਂ ਹੈ। ਸੋ ਸ਼ਰਮ ਹੋਣੀ ਚਾਹੀਦੀ ਹੈ, ਉਹਨੂੰ ਇਹ ਗੱਲ ਕਹਿਣ ਲੱਗਿਆਂ ਕਿ ਮੈਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋਂ ਲੰਗਰ ਦਾ ਇੰਤਜ਼ਾਮ ਕਰਵਾ, ਸ਼ਰਮ ਹੋਣੀ ਚਾਹੀਦੀ ਹੈ। ਦੱਸ ਦਈਏ ਕਿ ਟਰਾਂਸਪੋਰਟ ਮੰਤਰੀ ਬਣਨ ਤੋਂ ਬਾਅਦ ਹੀ ਰਾਜਾ ਵੜਿੰਗ ਐਕਸ਼ਨ ਮੋਡ ਵਿੱਚ ਨੇ ਅਤੇ ਹਰ ਇੱਕ ਬੱਸ ਸਟੈਂਡ ਦਾ ਦੌਰਾ ਕਰ ਰਹੇ ਨੇ ਅਤੇ ਪ੍ਰਾਈਵੇਟ ਬੱਸਾਂ ਵੱਲੋਂ ਕੀਤੀ ਜਾਣ ਵਾਲੀ ਮਰਜ਼ੀ 'ਤੇ ਨੱਥ ਪਾਉਣ ਦੀ ਕੋਸ਼ਿਸ਼ ਕਰ ਰਹੇ ਨੇ ਅਤੇ ਯਾਤਰੀਆਂ ਦੀਆਂ ਮੁਸ਼ਕਲਾਂ ਨੂੰ ਸੁਣਦੇ ਹੋਏ ਵੀ ਵੇਖੇ ਜਾ ਸਕਦੇ ਨੇ। ਅੰਮ੍ਰਿਤਸਰ ਤੋਂ ਸਰਵਨ ਰੰਧਾਵਾ ਦੀ ਰਿਪੋਰਟ, ਸਪੋਕਸਮੈਨ TV।